फादर साहब कई बार ट्रोल भी हुए ने तुहाडे फादर इन लॉ, बहुत बार सोशल मीडिया से ट्रोल हुए ने जो कहते मैं टेंट हाउस चला रहा, मैं मंजे बुनता रहा, तो लोग कहते हैं कि काम है जो चन्नी साहब ने नहीं किया। जो मुख्यमंत्री ऐलाना से तो नवजोत सिद्धू और चरणजीत सिंह चन्नी के विवाद में जान जान के उछालिया जा रहा है, उस वेले गुस्सा आता सी उन्होंने तो पहला। जिस तरह नवजोत सिंह सिद्धू की बेटी भी बहुत एक्टिव है, हर किसी का परिवारक मैंबर एक्टिव है, तुम भी बहुत एक्टिव हो और सोशल मीडिया से बड़ी एग्रैसिवली दूजा से तंज कसे जाते हैं। तुम बहुत सॉफ्ट स्पोकन हो, तुम बहुत उन्होंने गलों के भी कह रहे हो कि मैं इनवॉल्व नहीं होंगी, जरूरी नहीं लगता। मैं कमेंट्स वगैरह पढ़ती रहती हूँ जस्ट फॉर द सेक ऑफ सजेशन कि कोई कुछ इदा का दसे जो शायद पापा ना पता हो, मैं पढ़ के दसा। नैगेटिव कमेंट्स इग्नोर कर देने। कहते पंजे एक उंगला एक बराबर नहीं होंगे या बारह महीने एक जे नहीं होंगे, जो सौ लोग खड़े ने तो सौ चो सौ सपोर्टर्स नहीं होंगे, कई खिलाफत भी करते हैं जेडे विरोध करते हैं या सोशल मीडिया से विरोध करते, उन्होंने किस तरह टैकल कर। जब तुम किसी बारे कुछ कहते हो तो वो ज़्यादा ये थोड़े बारे दसद कि तुम कि इंसान हो। चन्नी साहब की नौ आई है अंदर, हाँ जी मिलन तो सारे हाँ। पहली बार आए ने, पहली बार पछाणिया नहीं तुसी उन्होंने? पछाणे क्या जा रहे थे कि साड़ी नौ बड़ी लकी है, कहते आज चिट्ठी आई है और आज ही उदो चन्नी साहब ने मुख्यमंत्री अनाउंस कर दिता सी जो कैप्टन अमरिंदर सिंह ने इस्तीफा दिता सी। व्याह तो पहला सोचा सी कि इदा का इको माहौल हो जाना और घर घर जाके तुहानू भी चोण प्रचार करना पैना है, लोगों अगे वोट अपील करनी पैनी है, और कोई सलाह दी अज तक चन्नी साहब को? तुम सलाह दी स्पैशली जिदा वो खास ध्यान रखते हैं क्योंकि धी धी मनिया उन्होंने थोनू, कहने नो नहीं हैगी साड़ी धी। डेली पोस्ट पंजाबी देख रहे तमाम दर्शकों का मैं सुमन जेटली स्वागत करती हूँ। 2022 दी विधानसभा चोणां नू लैके माहौल तुसी अपने घरां तो बाहर जो कदम पट्टोंगे तो देख ही रहे होवोंगे, पर अज एक खास मेहमान आए हैं डेली पोस्ट पंजाबी दे माध्यम राही, चरणजीत सिंह चन्नी दी डॉटर इन लॉ, उन्हां दी नौ और घर घर जाके चोण प्रचार कर रही है और ड्यूटी जिहड़ी है बड़ी सख्त हो गई है। हुण सवेर दी की रूटीन हुंदी है मैम और किस तरह का रिस्पोंस मिल रहा है? बस जी सवेरे उठते ही आपां सारे फैमिली मैंबरस पिंडां वल हल्के वल निकल जांदे आ उन्हां दी प्रॉब्लम्स सुनन वास्ते ते उन्हां नूं सजेशन, उन्हां नूं हौसला देण वास्ते। वैसे तो वो सानूं ज़्यादा हौसला दिंदे आ अजकल, बट इदां ही हुंदा सारा दिन साडा हल्कियां च हुंदा, मीटिंग्स हुंदियां ते शाम नूं बस 11 बजे जदों रिश्ता पक्का होया सी इस घर और साही चिट्ठी आई सी तुहाडी और कहा जा रहा सी कि साडी नौ बड़ी लक्की है, कहिंदे अज चिट्ठी आई है और अज ही उदों चन्नी साहब नूं मुख्यमंत्री अनाउंस कर दिता सी जदों कैप्टन अमरिंदर सिंह ने इस्तीफा दिता सी, तुहानूं बड़ा लक्की मन्निया गया? मैं चाहती हूँ भी जिन्या भी पंजाब पंजाब क्या पूरे जिथे भी कोई भी कुड़ी हो जिहड़ा अपना घर छड़ के सहुरे परिवार जाती है बहुत वड्डी गल हुंदी है, राइट? तो उहदे विच इन्नी चंगी गल हो जाए तो होर की भालदा कोई। बहुत ही ज़्यादा खुशी का माहौल सी इत्थे भी, इत्थे भी मेरे आने तो पहला ही मेरा बहुत इंतजार किया जा रहा है, तो मैं बहुत लकी मैं आप भी अपने आप में बहुत लकी महसूस कर रही हूँ। पर विआह तो पहला सोचा सी कि इदा का इको माहौल हो जाना और घर घर जाके तुहानू भी चोण प्रचार करना पैना है, लोगों अगे वोट अपील करनी पैनी है, और क्योंकि विआह तो पहला तो जो तुहाडा रिश्ता पक्का होया उदों चन्नी साहब मुख्यमंत्री नहीं सीगे, इकोदम सनैरियो जिहड़ा चेंज हो गया? वैसे तो कोई भी नहीं सोचता कभी भी, मतलब मैं पर्सनली अपनी गल करा मैं तो इदा के कोई ड्रीम्स नहीं, कोई इदा मेरी एक्सपेक्टेशंस नहीं सी भी ये करना वो करना, बट इदा मैं नहीं फील होया भी इदा नहीं। ये फैमिली की रिस्पोंसिबिलिटी होंगी है जिदा सारे इस फैमिली दे विच एक साथ हो के डिसीजनस लेंदे, एक साथ हो के काम करते हैं, जॉइंट फैमिली है ये, तो सारे लोगों को देख के ही मैं मोटिवेशन आ जाती है भी ये सब कुछ कर रहे हैं, मैं भी जिथे तक अपनी कॉन्ट्रीब्यूशन हो सके उन्नी देव। हसबेंड भी सलाह दी है कि हुण तुसी भी पॉलिटिक्स दे विच किस्मत आजमाओ? ये तो जी उन्होंने डिसीजन है, है ना, अपना सानू केड़ा हुण जिदा इन्हां नूं भी केड़ा पता सी सीएम बन जाएंगे, तो थोड़ी लाइफ के इदा के इवेंट्स होंगे है भी थोड़ा एक रस्ता मिल जाता है, वह भी उस रस्ते पर तुरे हुए हैं, उन्हों का भी एम है भी लोगों की हेल्प करना जिहड़ा कि सारी परिवार की एम है, तो बस उन्होंने देखते हैं असीं किदा दे किस किस तरह के लोग मिल रहे हैं जो बाहर जाने, क्योंकि सौ कहते पंजे एक उंगला एक बराबर नहीं होंगे या बारह महीने एक जे नहीं होंगे, जो सौ लोग खड़े ने तो सौ चो सौ सपोर्टर्स नहीं होंगे, कई खिलाफत भी करते हैं जेडे विरोध करते हैं या सोशल मीडिया से विरोध करते, उन्होंने किस तरह टैकल करते? उन्होंने प्रॉब्लम्स भी जेन्युइन है, मैं लगता जो कोई बहुत सानू सुना रहा है तो असं सुन रहे हैं इस करके, जो असं सुनीए ही ना तो सानू कोई की सुना सकता, असं पिंडा जाते हैं डेफिनेटली बहुत सारे लोग होंगे जोड़े साढ़े तो ही उम्मीद रखते हैं, उन्होंने गिले भी साढ़े तो है बट वो उम्मीद भी पापा तो ही रखते हैं। कच्चे मकाना की बहुत बड़ी प्रॉब्लम है तो बेरोज़गारी, ये दो चीज़ों के काफ़ी ज़्यादा लोग मायूस होंगे, तो इन्होंने बहुत काम करने की
ਲੋੜ ਹੈ ਤੁਹਾਡੇ ਫਾਦਰ ਸਾਹਿਬ ਕਈ ਵਾਰੀ ਟ੍ਰੋਲ ਵੀ ਹੋਏ ਨੇ ਤੁਹਾਡੇ ਫਾਦਰ ਇਨ ਲਾ ਬਹੁਤ ਵਾਰ ਸੋਸ਼ਲ ਮੀਡੀਆ ਤੇ ਟ੍ਰੋਲ ਹੋਏ ਨੇ ਜਦੋਂ ਕਹਿੰਦੇ ਮੈਂ ਟੈਂਟ ਹਾਊਸ ਚਲਾਉਂਦਾ ਰਿਹਾ ਮੈਂ ਮੰਜੇ ਬੁਣਦਾ ਰਿਹਾ ਤਾਂ ਲੋਕ ਕਹਿੰਦੇ ਨੇ ਕਿਹੜਾ ਕੰਮ ਹੈ ਜਿਹੜਾ ਚੰਨੀ ਸਾਹਿਬ ਨੇ ਨਹੀਂ ਕੀਤਾ ਕਦੇ ਗੁੱਸਾ ਆਇਆ ਉਸ ਵੇਲੇ ਨਹੀਂ ਇਹ ਤਾਂ ਜੀ ਸਾਰਿਆਂ ਦੇ ਆਪਣੇ ਆਪਣੀ ਨੇਚਰ ਹੁੰਦੀ ਹੈ ਸਾਰਿਆਂ ਦੇ ਆਪਣੇ ਆਪਣੇ ਓਪੀਨੀਅਨਸ ਹੁੰਦੇ ਆ ਜਦ ਤੁਸੀਂ ਕਿਸੇ ਬਾਰੇ ਕੁਝ ਕਹਿੰਦੇ ਹੋ ਤੇ ਉਹਦੇ ਨਾਲੋਂ ਜ਼ਿਆਦਾ ਇਹ ਤੁਹਾਡੇ ਬਾਰੇ ਦੱਸਦਾ ਕਿ ਤੁਸੀਂ ਕਿਵੇਂ ਦੇ ਇਨਸਾਨ ਹੋ ਤੁਸੀਂ ਕਿਸੇ ਬਾਰੇ ਚੰਗਾ ਬੋਲਦੇ ਹੋ ਤੁਸੀਂ ਚੰਗੀ ਸੋਚ ਦੇ ਮਾਲਕ ਹੋ ਤੁਸੀਂ ਕਿਸੇ ਬਾਰੇ ਕੁਝ ਮਾੜਾ ਬੋਲਦੇ ਹੋ ਤੁਸੀਂ ਉਹੀ ਉਦਾਂ ਹੀ ਹੁੰਦਾ ਹਰ ਇੱਕ ਬੰਦੇ ਦੇ ਆਪਣੇ ਓਪੀਨੀਅਨਸ ਹੈ ਇਦਾਂ ਦੀ ਕੋਈ ਗੱਲ ਨਹੀਂ ਹੈ ਵਧੀਆ ਗੱਲ ਹੈ ਸਿਮਰਨ ਜੀ ਵਿਆਹ ਤੋਂ ਪਹਿਲਾਂ ਪੋਲਿਟਿਕਸ ਦੇ ਵਿੱਚ ਕਿੰਨਾ ਕੁ ਇੰਟਰਸਟ ਸੀ ਤੁਹਾਡਾ ਮੇਰਾ ਤਾਂ ਜੀ ਕੋਈ ਇੰਟਰਸਟ ਨਹੀਂ ਸੀਗਾ ਮੈਂ ਇੰਨੀ ਡੀਪਲੀ ਪੰਜਾਬ ਦੇ ਵਿੱਚ ਨਹੀਂ ਰਹੀ ਸੀ ਆਊਟ ਆਫ ਸਟੇਸ਼ਨ ਹੀ ਰਹਿੰਦੇ ਹੁੰਦੇ ਸੀ ਪਾਪਾ ਦੀ ਟ੍ਰਾਂਸਫਰੇਬਲ ਜੌਬ ਸੀਗੀ ਤਾਂ ਇੰਨੀ ਤਾਂ ਇਨਵੋਲਵਮੈਂਟ ਨਹੀਂ ਹੈ ਬਟ ਆਈ ਐਮ ਗਲੈਡ ਆਈ ਐਮ ਗ੍ਰੇਟਫੁਲ ਕੀ ਪਤਾ ਲੱਗਿਆ ਕੀ ਨਵਾਂ ਪਤਾ ਲੱਗਿਆ ਇਸ ਘਰ ਆ ਕੇ ਬਹੁਤ ਕੁਝ ਪਤਾ ਲੱਗਿਆ ਕਿ ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਬਹੁਤ ਜ਼ਿਆਦਾ ਹੁੰਦੀਆਂ ਮਤਲਬ ਇਹ ਕਹਿਣਾ ਸੌਖਾ ਹੁੰਦਾ ਵੀ ਤੁਸੀਂ ਕੀ ਕਰਦੇ ਹੋ ਬਟ ਕਰਨਾ ਬਹੁਤ ਮੁਸ਼ਕਿਲ ਹੁੰਦਾ ਜਿਹੜਾ ਬੰਦਾ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 2 ਵਜੇ ਤੱਕ ਕੰਮ ਕਰ ਰਿਹਾ ਉਹਨੂੰ ਪੁੱਛੋ ਵੀ ਉਹ ਕਿੰਨੀ ਮਿਹਨਤ ਕਰਕੇ ਕੀ ਲੋਕਾਂ ਲਈ ਕਰ ਰਿਹਾ ਜਿਹੜਾ ਬੰਦਾ ਕੁਛ ਨਹੀਂ ਕਰ ਰਿਹਾ ਉਹਨੇ ਤਾਂ ਸਿਰਫ ਕਹਿਣਾ ਵੀ ਤੁਸੀਂ ਇਹ ਨਹੀਂ ਕੀਤਾ ਫਰਕ ਹੈ ਦੋਨਾਂ 'ਚ ਇੱਕ ਬੰਦਾ ਕਰਕੇ ਕਹਿੰਦਾ ਇੱਕ ਬੰਦਾ ਬਿਨਾਂ ਕਹੇ ਕਹਿੰਦਾ ਬਾਕੀ ਉਹਨਾਂ ਦੇ ਉੱਤੇ ਇਹ ਜ਼ਿੰਮੇਦਾਰੀ ਹੈ ਪੂਰੇ ਪੰਜਾਬ ਦੀ ਮੈਨੂੰ ਲੱਗਦਾ ਉਹ ਬਹੁਤ ਬਖੂਬੀ ਨਿਗਾਵਾਂਗੇ ਸਾਰਿਆਂ ਦੀ ਜਿੰਨੀ ਕੋਈ ਸਲਾਹ ਦਿੱਤੀ ਅੱਜ ਤੱਕ ਚੰਨੀ ਸਾਹਿਬ ਨੂੰ ਤੁਸੀਂ ਸਲਾਹ ਦਿੱਤੀ ਸਪੈਸ਼ਲੀ ਜਿਹਦਾ ਉਹ ਖਾਸ ਧਿਆਨ ਰੱਖਦੇ ਨੇ ਕਿਉਂਕਿ ਧੀ ਮੰਨਿਆ ਉਹਨਾਂ ਨੇ ਤੁਹਾਨੂੰ ਕਹਿੰਦੇ ਨੋ ਨਹੀਂ ਹੈਗੀ ਸਾਡੀ ਧੀ ਨਹੀਂ ਨਹੀਂ ਜੀ ਇਹ ਮੈਂ ਕਿੱਥੇ ਸਲਾਹ ਦੇਣ ਵਾਲੀ ਮੈਂ ਉਹਨਾਂ ਨੂੰ ਸਲਾਹ ਫਿਲਹਾਲ ਤਾਂ ਨਹੀਂ ਦੇ ਸਕਦੀ ਉਹਨਾਂ ਨੂੰ ਸਭ ਪਤਾ ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਨੌਲੇਜ ਹੈ ਉਹ ਜ਼ਿਆਦਾ ਪੜ੍ਹੇ ਲਿਖੇ ਹੈ ਜ਼ਿਆਦਾ ਐਕਸਪੋਜ਼ਰ ਹੈ ਉਹਨਾਂ ਨੂੰ ਹਲਕੇ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈ ਮੈਂ ਉਹਨਾਂ ਨੂੰ ਦੱਸ ਸਕਦੀ ਜੋ ਉਹਨਾਂ ਨੂੰ ਨਹੀਂ ਪਤਾ ਮੈਨੂੰ ਲੱਗਦਾ ਪੂਰੀ ਲਾਈਫ ਦੇ ਵਿੱਚ ਇੱਦਾਂ ਇੰਨੇ ਪਿੰਡ ਨਹੀਂ ਘੁੰਮੇ ਹੋਣੇ ਜਿੰਨੇ ਇਹਨਾਂ ਦੇ ਨਾਲ ਤੁਸੀਂ ਘੁੰਮ ਲਏ ਹਾਂਜੀ ਹਾਂਜੀ ਗਿਣਤੀ ਹੋਈ ਹੈ ਉਂਗਲਾਂ 'ਤੇ ਕਰ ਸਕਦੇ ਹੋ ਯਾਦ ਹੈ ਕਿਹੜੇ ਕਿਹੜੇ ਪਿੰਡ ਜਾ ਕੇ ਆਏ ਤਾਂ ਬੇਸਿਕਲੀ ਜੀ ਆਪਣੇ ਹਲਕੇ 'ਚ ਜ਼ਿਆਦਾ ਘੁੰਮਦੀ ਹਾਂ ਆਪਣੇ ਹਲਕੇ ਕੀ ਉਮੀਦ ਹੈ ਚਮਕੌਰ ਅਤੇ ਭਦੌੜ ਤੋਂ ਕੀ ਐਕਸਪੈਕਟੇਸ਼ਨਸ ਨੇ ਵੀ ਫਰਵਰੀ ਨੂੰ ਕੀ ਹੋਣ ਵਾਲਾ ਮੈਨੂੰ ਲੱਗਦਾ ਜਿੱਤ ਤਾਂ ਉਹਨਾਂ ਨੇ ਜਾਣਾ ਬਟ ਇਸ ਵਾਰੀ ਗੱਲ ਹੈ ਵੀ ਕਿੰਨੀ ਲੀਡ ਨਾਲ ਜਿੱਤਣਗੇ ਹੈ ਨਾ ਜਿੱਤ ਤਾਂ ਉਹਨਾਂ ਨੇ ਜਾਣਾ ਕਿਉਂਕਿ ਉਹਨਾਂ ਦਾ ਕੰਮ ਬੋਲਦਾ ਅਤੇ ਇੱਕ ਬੰਦੇ ਨੂੰ ਇੱਕ ਨੂੰ MLA ਚੁਣਨਾ ਇੱਕ ਨੂੰ CM ਚੁਣਨਾ ਦੋਨਾਂ 'ਚ ਕਾਫੀ ਫਰਕ ਹੈ ਇਹ ਲੋਕ ਸਮਝਦਾਰ ਨੇ ਔਰ ਐਤਕੀ ਜਦੋਂ ਮੁੱਖ ਮੰਤਰੀ ਐਲਾਨਣਾ ਸੀ ਤਾਂ ਨਵਜੋਤ ਸਿੱਧੂ ਔਰ ਚਰਨਜੀਤ ਸਿੰਘ ਚੰਨੀ ਦੇ ਵਿਵਾਦ ਨੂੰ ਜਾਣ ਜਾਣ ਕੇ ਉਛਾਲਿਆ ਜਾ ਰਿਹਾ ਸੀ ਉਸ ਵੇਲੇ ਗੁੱਸਾ ਆਉਂਦਾ ਸੀ ਸੋਸ਼ਲ ਮੀਡੀਆ 'ਤੇ ਮੈਨੂੰ ਇੱਦਾਂ ਦੇ ਇਹ ਵਾਲੇ ਸਵਾਲ ਨਾ ਮੈਨੂੰ ਪੁੱਛੋ ਕਿਉਂਕਿ ਮੇਰਾ ਇਹਨਾਂ ਦੇ ਉੱਤੇ ਕੋਈ ਇੱਦਾਂ ਦਾ ਬਹੁਤ ਸਟਰੋਂਗ ਓਪੀਨੀਅਨ ਨਹੀਂ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਇਹ ਲੋਕ ਸਭ ਕੁਝ ਸਭ ਦੇਖਦੇ ਆ ਉਹਨਾਂ ਦੀ ਸਮਝ ਉਹਨਾਂ ਨੂੰ ਜਿੰਨਾ ਅਲਾਓ ਕਰਦੀ ਆ ਉਹਨਾਂ ਸਮਝਦੇ ਇਹਦੇ ਵਿੱਚ ਅਸੀਂ ਸਿਰਫ ਗੁੱਡਵਿਲ ਵੱਲ ਧਿਆਨ ਦੇਣਾ ਅਸੀਂ ਕੀ ਹੈਲਪ ਕਰ ਸਕਦੇ ਹਾਂ ਇਹ ਗੱਲਾਂ ਘਰੇ ਪੋਜ਼ਿਟਿਵਿਟੀ ਰਹਿੰਦੀ ਹੈ ਹਮੇਸ਼ਾ 24 ਘੰਟੇ ਹਮੇਸ਼ਾ ਪੋਜ਼ਿਟਿਵ ਮਾਈ ਮਮ ਤੁਸੀਂ ਉਹਨਾਂ ਨੂੰ ਮਿਲੇ ਵੀ ਹੋਣੇ ਬਹੁਤ ਪੋਜ਼ਿਟਿਵ ਉਹਨਾਂ ਤੋਂ ਪੋਜ਼ਿਟਿਵ ਇਨਸਾਨ ਮੈਂ ਕੋਈ ਨਹੀਂ ਦੇਖਾ ਤੇ ਉਹਨਾਂ ਨੇ ਪੂਰਾ ਘਰ ਸਾਂਭਿਆ ਹੋਇਆ ਪੋਜ਼ਿਟਿਵਿਟੀ ਦੇ ਵਿੱਚ ਚੰਨੀ ਸਾਹਿਬ ਨੂੰ ਵੀ ਉਹੀ ਪੋਜ਼ਿਟਿਵ ਲੱਗਦੇ ਨੇ ਉਹ ਆਪ ਵੀ ਵੈਸੇ ਬਹੁਤ ਪੋਜ਼ਿਟਿਵ ਹੈ ਬਟ ਉਹ ਅੱਜ ਕੱਲ੍ਹ ਤਾਂ ਘਰੇ ਘੱਟ ਆਉਂਦੇ ਆ ਕਿ ਮੈਂ ਉਹਨਾਂ 'ਤੇ ਕੋਈ ਉਹ ਕਮੈਂਟ ਕਰਾਂ ਦੇਖੋ ਹੁਣ ਅੱਜ ਕੱਲ੍ਹ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੀ ਬੇਟੀ ਵੀ ਬਹੁਤ ਐਕਟਿਵ ਹੈ ਹਰ ਕਿਸੇ ਦਾ ਪਰਿਵਾਰਕ ਮੈਂਬਰ ਐਕਟਿਵ ਹੈ ਤੁਸੀਂ ਵੀ ਬਹੁਤ ਐਕਟਿਵ ਹੋ ਔਰ ਸੋਸ਼ਲ ਮੀਡੀਆ 'ਤੇ ਬੜੀ ਐਗਰੈਸਿਵਲੀ ਦੂਜਿਆਂ 'ਤੇ ਤੰਜ ਕਸੇ ਜਾਂਦੇ ਨੇ ਤੁਸੀਂ ਬਹੁਤ ਸੌਫਟ ਸਪੋਕਨ ਹੋ ਤੁਸੀਂ ਬਹੁਤਾ ਉਹਨਾਂ ਗੱਲਾਂ ਦੇ ਵਿੱਚ ਵੀ ਕਹਿ ਰਹੇ ਹੋ ਕਿ ਮੈਂ ਇਨਵੋਲਵ ਨਹੀਂ ਹੁੰਦੀ ਜ਼ਰੂਰੀ ਨਹੀਂ ਲੱਗਦਾ ਤੁਹਾਨੂੰ ਨਹੀਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਬੇਫਾਲਤੂ ਦੇ ਵਿੱਚ ਕਿਸੇ ਦੇ ਵੀ ਪ੍ਰਤੀ ਹੇਟ ਫੈਲਾਈਏ ਸਾਰੇ ਜਦ ਜਿੰਨੀ ਵੀ ਪਾਰਟੀਆਂ ਕੋਈ ਕੰਮ ਕਰ ਰਹੀਆਂ ਉਹਨਾਂ ਦਾ ਮੇਨ ਏਮ ਤਾਂ ਇਹੀ ਹੈ ਨਾ ਪੰਜਾਬ ਦਾ ਬੈਟਰਮੈਂਟ ਕਰਨਾ ਤਾਂ ਉਹ ਹੈ ਤਾਂ ਸਾਰੇ ਇੱਕ ਹੀ ਟੀਮ ਦੇ ਵਿੱਚ ਕਿਉਂਕਿ ਉਹ ਪੰਜਾਬ ਦਾ ਭਲਾ ਚਾਹੁੰਦੇ ਆ ਅਤੇ ਇੱਦਾਂ ਹੇਟ ਫੈਲਾਉਣ ਨਾਲ ਕੁਛ ਨਹੀਂ ਹੁੰਦਾ ਕੰਮ ਕਰੋ ਕੰਮ ਕਰਨ ਨਾਲ ਹੁੰਦਾ ਗੱਲਾਂ ਕਰਨ ਨਾਲ ਤਾਂ ਕੁਛ ਨਹੀਂ ਹੁੰਦਾ ਇਹ ਚੋਣਾਂ ਤੋਂ ਪਹਿਲਾਂ ਹੈ ਕਿ ਚਰਨਜੀਤ ਸਿੰਘ ਚੰਨੀ ਦੀ 9 ਆਮ ਲੋਕਾਂ ਦੇ ਨਾਲ ਲਾਈਨ 'ਚ ਖੜ ਕੇ ਰੋਟੀ ਪਾ ਰਹੀ ਔਰ ਉਹਨਾਂ ਦੇ ਵਿੱਚ ਹੀ ਬੈਠ ਕੇ ਰੋਟੀ ਖਾ ਰਹੀ ਅੱਗੇ ਵੀ ਕਦੀ ਇੱਦਾਂ ਰੋਟੀ ਖਾਧੀ ਨਹੀਂ ਨਹੀਂ ਇਹਨਾਂ ਦੇ ਨਾਲ ਸਾਡਾ ਜੀ ਇਹਨਾਂ ਨੇ ਇਹ ਜਗ੍ਹਾ ਬੁੱਕ ਕੀਤੀ ਹੁੰਦੀ ਹੈ ਅਤੇ ਜਿੰਨਾ ਟਾਈਮ ਚੱਲਦਾ ਇੱਥੇ ਖਾਣਾ ਚੱਲਦਾ ਰਹਿੰਦਾ ਕੋਈ ਵੀ ਆ ਕੇ ਉਹਦੇ ਰੋਟੀ ਖਾ ਸਕਦਾ ਅਤੇ ਸਾਡੇ ਨੇੜੇ ਪੈਂਦਾ ਹੁੰਦਾ ਸੀ ਰੋਟੀ ਖਾਣਾ ਇੱਥੇ ਆਉਂਦੇ ਲੋਕ ਤਸਵੀਰਾਂ ਵੀ ਅੱਜ ਕੱਲ੍ਹ ਸਿਮਰਨ ਦੇ ਨਾਲ ਬਹੁਤ ਹਾਂਜੀ ਕਿਵੇਂ ਦਾ ਫੀਲ ਹੁੰਦਾ ਉਦੋਂ ਚੰਗਾ ਫੀਲ ਹੁੰਦਾ ਵੀ ਮੈਨੂੰ ਤਾਂ ਜੀ ਕਿਹਾ ਮੇਰੇ ਵੀ ਪਾਪਾ ਨੇ ਇੰਨੀ ਮਿਹਨਤ ਕੀਤੀ ਹੈ ਬਹੁਤ ਆਸ਼ੀਰਵਾਦ ਮਿਲਦੇ ਆ ਮੈਨੂੰ ਅਤੇ ਬਹੁਤ ਹੀ ਜ਼ਿਆਦਾ ਚੰਗਾ ਮਹਿਸੂਸ ਹੁੰਦਾ ਵੀ ਅੱਜ ਉਹਨਾਂ ਕਰਕੇ ਹੀ ਮੇਰੀ ਪਛਾਣ ਹੈ ਨਹੀਂ ਤਾਂ ਕਿੰਨਾ ਕੁ ਸੋਸ਼ਲ ਮੀਡੀਆ 'ਤੇ ਐਕਟਿਵ ਨਹੀਂ ਮੈਂ ਨਹੀਂ ਇੰਨਾ ਐਕਟਿਵ ਬਟ ਮੈਂ ਕਮੈਂਟਸ ਵਗੈਰਾ ਪੜ੍ਹਦੀ ਰਹਿੰਦੀ ਹਾਂ ਜਸਟ ਫੋਰ ਦ ਸੇਕ ਆਫ ਸੁਜੈਸ਼ਨਸ ਕਿ ਕੋਈ ਕੁਛ ਇੱਦਾਂ ਦਾ ਦੱਸੇ ਜਿਹੜਾ ਸ਼ਾਇਦ ਪਾਪਾ ਨੂੰ ਨਾ ਪਤਾ ਹੋ ਮੈਂ ਪੜ੍ਹ ਕੇ ਦੱਸਾਂ ਔਰ ਨੈਗੇਟਿਵ ਕਮੈਂਟਸ ਇਗਨੋਰ ਕਰ ਦਿੰਦੇ ਨੈਗੇਟਿਵ ਨਹੀਂ ਮਤਲਬ ਐਡੀ ਕੋਈ ਖਾਸ ਮੈਨੂੰ ਸਾਰਿਆਂ ਦੇ ਆਪਣੇ ਓਪੀਨੀਅਨਸ ਹੈ ਪੋਜ਼ਿਟਿਵ ਨੈਗੇਟਿਵ ਉਹਨਾਂ ਦੇ ਹਿਸਾਬ ਨਾਲ ਉਹ ਆਪਣੀ ਆਵਾਜ਼ ਰੱਖ ਰਹੇ ਹੈ ਉਹ ਵੀ ਗਲਤ ਨਹੀਂ ਕਰ ਰਹੇ ਬਟ ਕੋਈ ਗੱਲ ਨਹੀਂ ਸਮੇਂ ਮੇਲ ਕਦੋਂ ਹੁੰਦਾ
20 25 दिन हो गए। ਵਿਧਾਨਸਭਾ ਚੋਣਾਂ ਨੂੰ ਲੈ ਕੇ ਘਰ ਘਰ ਪ੍ਰਚਾਰ ਕਰ ਰਹੇ ਨੇ ਔਰ ਆਪ ਚਰਨਜੀਤ ਸਿੰਘ ਚੰਨੀ ਦੀ ਨੌਂ ਹੈ ਜਿਹੜੀ ਜਿਹੜੀ ਉਹਨਾਂ ਦੀ ਡਾਟਰ ਇਨ ਲਾਅ ਹੈ ਸਿਮਰਨ ਉਹਨਾਂ ਨੇ ਕਿਹਾ ਕਿ ਮੈਂ ਸ਼ਾਇਦ ਵਿਆਹ ਤੋਂ ਪਹਿਲਾਂ ਇਸ ਮਾਹੌਲ ਬਾਰੇ ਸੋਚਿਆ ਵੀ ਨਹੀਂ ਸੀ ਪਰ ਅੱਜ ਜਦੋਂ ਘਰ ਘਰ ਜਾ ਕੇ ਇੰਨਾ ਪਿਆਰ ਮਿਲ ਰਿਹਾ ਲੋਕਾਂ ਦੀਆਂ ਅਸੀਸਾਂ ਮਿਲ ਰਹੀਆਂ ਨੇ ਤਸਵੀਰ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਡਿਊਟੀ ਜਿਹੜੀ ਬੜੀ ਹਾਰਡ ਹੋ ਗਈ ਹੈ ਜੀ ਵਿਧਾਨ ਸਭਾ ਚੋਣਾਂ ਦੇ ਕਾਰਨ ਔਰ ਔਰ ਇੱਥੇ ਦੀ ਤਸਵੀਰ ਤੁਸੀਂ ਦੇਖੋ ਇੱਕ ਪੈਲੇਸ ਹੈ ਬਹੁਤ ਪੁਰਾਣਾ ਪੈਲੇਸ ਹੈ ਔਰ ਇੱਥੇ ਹਰ ਆਮ ਵਿਅਕਤੀ ਜਿੱਥੇ ਆ ਕੇ ਰੋਟੀ ਖਾ ਰਿਹਾ ਉਹਨਾਂ ਦੇ ਵਿੱਚ ਬੈਠ ਕੇ ਰੋਟੀ ਵੀ ਖਾਧੀ ਇਹਨਾਂ ਨੇ ਔਰ ਇਸ ਤੋਂ ਬਾਅਦ ਵੀ ਚੋਣ ਪ੍ਰਚਾਰ ਦੇ ਲਈ ਇੱਥੋਂ ਰਵਾਨਾ ਹੋ ਗਏ ਨੇ ਔਰ ਲੋਕ ਜਿਹੜੀ ਇਹਨਾਂ ਨੂੰ ਅਸੀਸਾਂ ਦੇ ਰਹੇ ਨੇ ਬਹੁਤ ਖੁਸ਼ੀ ਹੁੰਦੀ ਹੈ ਕਹਿੰਦੇ ਜਦੋਂ ਮੈਂ ਲੋਕਾਂ ਨੂੰ ਇਸ ਤਰ੍ਹਾਂ ਅਸੀਸ ਦਿੰਦੇ ਦੇਖਦੀ ਹਾਂ ਔਰ ਪਿਆਰ ਮਿਲਦਾ ਜਦੋਂ ਲੋਕਾਂ ਦਾ ਔਰ ਪੂਰੀ ਉਮੀਦ ਹੈ ਇਹਨਾਂ ਨੂੰ ਕਿ ਜਿੱਤ ਹਾਸਲ ਕਰਨਗੇ ਚਰਨਜੀਤ ਸਿੰਘ ਚੰਨੀ ਔਰ 20 ਫਰਵਰੀ ਨੂੰ ਚੋਣਾਂ ਨੇ ਵੋਟਾਂ ਪੈਣੀਆਂ ਨੇ 10 ਮਾਰਚ ਨੂੰ ਨਤੀਜੇ ਐਲਾਨੇ ਜਾਣੇ ਨੇ ਔਰ ਪਰਿਵਾਰ ਦੇ ਵਿੱਚ ਬੇਹੱਦ ਉਤਸੁਕਤਾ ਬੇਹੱਦ ਐਕਸਾਈਟਮੈਂਟ ਨਜ਼ਰ ਆ ਰਹੀ ਹੈ ਕੈਮਰਾਮੈਨ ਰਾਜਵਿੰਦਰ ਸਿੰਘ ਟੋਨੀ ਦੇ ਨਾਲ ਸੁਮਨ ਜੇਟਲੀ ਡੇਲੀ ਪੋਸਟ ਪੰਜਾਬੀ ਚਮਕੌਰ ਸਾਹਿਬ